ਤਨ ਧੰਨ ਮਾਤਾ ਸੁਲੱਖਣੀ ਜੀ ਗੁਰਦੁਆਰਾ ਉਮਰਪੁਰਾ ਜਲੰਧਰ ਰੋਡ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੀ ਪ੍ਰਬੰਧਕ ਕਮੇਟੀ ਵੱਲੋਂ ਹਰ ਮਹੀਨੇ ਦੇ ਆਖਰ ਵਾਲੇ ਐਤਵਾਰ ਨੂੰ ਅਲੱਗ ਅਲੱਗ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਬੱਸ ਰਾਹੀਂ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹਨ। ਜਿਸ ਨੂੰ ਲੈ ਕੇ ਸਮੂਹ ਸੰਗਤਾਂ ਨੂੰ ਇਤਿਹਾਸਿਕ ਗੁਰਦੁਆਰਿਆਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਮੌਕੇ ਤੇ ਲਾਈਟ ਆਫ ਦੀ ਟੀਮ ਨੂੰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਤਲੋਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਲਾਈਟ ਆਫ ਨੇਸ਼ਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜ੍ਹੇ ਹਾਂ ਮਾਤਾ ਸੁਲੱਖਣੀ ਜੀ ਗੁਰਦੁਆਰਾ ਉਮਰਪੁਰਾ ਜਲੰਧਰ ਰੋਡ ਬਟਾਲਾ ਵਿਖੇ। ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਹਰ ਮਹੀਨੇ ਅਲੱਗ ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਸੰਗਤਾਂ ਨੂੰ ਕਰਵਾਏ ਜਾਂਦੇ ਹਨ। ਇਸ 'ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਪ੍ਰਧਾਨ ਸਰਦਾਰ ਤਰਲੋਕ ਸਿੰਘ ਜੀ ਨਾਲ ਆਓ ਗੱਲ ਕਰਦੇ ਹਾਂ। ਪ੍ਰਧਾਨ ਸਾਹਿਬ, ਜਿਹੜਾ ਇਹ ਤੁਸੀਂ ਉਪਰਾਲਾ ਕਰਵਾ ਰਹੇ ਜੀ, ਇਹ ਕੀ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਸਹਿਯੋਗ ਦੇ ਨਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਉਪਰਾਲਾ, ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਗੁਰਦੁਆਰਾ ਸਾਹਿਬ ਵੱਲੋਂ, ਕਮੇਟੀ ਵੱਲੋਂ, ਸਮੂਹ ਸੰਗਤਾਂ ਵੱਲੋਂ ਜੋ ਦਰਸ਼ਨ ਦਿਦਾਰੇ ਇੱਕ ਉਪਰਾਲਾ ਕੀਤਾ ਗਿਆ ਸੀ, ਸੰਗਤਾਂ ਦਾ ਵੀ ਹੁਕਮ ਸੀ ਕਮੇਟੀ ਨੂੰ ਵੀ, ਵੀ ਅਸੀਂ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤੁਸੀਂ ਦਰਸ਼ਨ ਕਰਵਾਇਆ ਕਰੋ। ਅਸੀਂ ਸਾਰੇ ਵੀਰਾਂ ਨੇ ਬੈਠ ਕੇ ਸਾਰੀਆਂ ਸੰਗਤਾਂ ਤੋਂ ਸਲਾਹਾਂ ਲਈਆਂ ਅਤੇ ਫਿਰ ਅਸੀਂ ਇੱਕ ਉਪਰਾਲਾ ਕੀਤਾ ਰਲ ਕੇ ਸਾਰੀਆਂ ਸੰਗਤਾਂ ਨੇ ਅਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੀ ਹਰ ਮਹੀਨੇ ਦੇ ਮਹੀਨੇ ਮਗਰਲੇ ਐਤਵਾਰ ਜਿਹੜਾ ਕਿਤੇ ਨਾ ਕਿਤੇ ਗੁਰਧਾਮਾਂ ਦੇ ਦਰਸ਼ਨ ਕਰਵਾਈਏ, ਜੋ ਕਿ ਸਾਡੀ ਨਵੀਂ ਪੀੜ੍ਹੀ ਜਿਹੜੀ ਹੈ ਉਹ ਸਿੱਖ ਇਤਿਹਾਸ ਤੋਂ ਥੋੜ੍ਹਾ ਜਿਹਾ ਪਿੱਛੇ ਜਾ ਰਹੀ ਹੈ। ਇਸ ਕਰਕੇ ਅਸੀਂ ਉਪਰਾਲਾ ਕੀਤਾ ਗਿਆ, ਸਾਰੀਆਂ ਸੰਗਤਾਂ ਦਾ ਉਪਰਾਲਾ ਹੈ, ਕਿਸੇ ਇੱਕ ਦਾ ਉਪਰਾਲਾ ਨਹੀਂ ਗਾ, ਸਾਰੀਆਂ ਸੰਗਤਾਂ ਦਾ ਉਪਰਾਲਾ ਜੋ ਅਸੀਂ ਹਰ ਮਹੀਨੇ ਦੇ ਮਹੀਨੇ ਐਤਕਾ ਤੀਜਾ ਮਹੀਨਾ ਹੋ ਚੱਲਿਆ ਜੀ। ਅੱਜ ਜਿਹੜੀਆਂ ਸੰਗਤਾਂ ਨੇ, ਪਹਿਲਾਂ ਸੰਗਤਾਂ ਗਈਆਂ ਸੁਲਤਾਨਪੁਰ ਲੋਧੀ ਸਾਹਿਬ, ਅਲੱਗ ਅਲੱਗ ਗੁਰਦੁਆਰੇ ਜਿੰਨੇ ਨੇ ਉਹ ਸਾਰੀਆਂ ਸੰਗਤਾਂ ਨੇ ਦਰਸ਼ਨ ਕੀਤੇ। ਦੂਜੀ ਸੇਵਾ ਜਿਹੜੀ ਆ ਸੰਗਤਾਂ ਨੇ ਫਿਰ ਯਾਤਰਾ ਜਿਹੜੀ ਕੀਤੀ ਹੈ ਉਹ ਕੀਤੀ ਗਈ ਹੈ ਜੀ ਸਰਹੰਦ ਮਾਛੀਵਾੜਾ ਸਾਹਿਬ, ਜੋ ਅਲੱਗ ਅਲੱਗ ਗੁਰਦੁਆਰੇ ਨੇ। ਅੱਜ ਦੀ ਜਿਹੜੀ ਯਾਤਰਾ ਹੈ ਸਮੂਹ ਸੰਗਤਾਂ ਦੀ ਉਹ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਗੁਰੂ ਕਾ ਲਾਹੌਰ, ਜੋ ਲਾਗੇ ਲਾਗੇ ਜਿੰਨੇ ਵੀ ਗੁਰਦੁਆਰੇ ਨੇ ਇਹ ਯਾਤਰਾ ਸੰਗਤਾਂ ਕਰਨਗੀਆਂ। ਅਸੀਂ ਇਹ ਉਪਰਾਲਾ ਕੀਤਾ ਸੀ ਸੰਗਤਾਂ ਨਾਲ ਰਲ ਕੇ ਵੀ ਜਿੰਨੇ ਵੀ ਬੱਚੇ ਨੇ ਜਾਂ ਬਹੁਤ ਬਜ਼ੁਰਗਾਂ ਮਾਤਾ ਨੇ ਉਹਨਾਂ ਵੀ ਦਰਸ਼ਨ ਜ਼ਰੂਰ ਕਰਵਾਈਏ। ਕਈ ਵਾਰੀ ਹੋ ਸਕਦਾ ਸਾਡੇ ਕੋਲ ਕਿਸੇ ਕਮੀ ਕਾਰਨ ਨਹੀਂ ਜਾਇਆ ਜਾਂਦਾ, ਇਸ ਕਰਕੇ ਸੰਗਤਾਂ ਦਾ ਵੀ ਬੜਾ ਉਪਰਾਲਾ, ਬੱਚਿਆਂ ਦਾ ਬੜਾ ਉਪਰਾਲਾ ਗਾ। ਹੁਣ ਜੋ ਵੀ ਬੱਚੇ ਨੇ, ਨਿੱਕੇ ਨਿੱਕੇ ਬੱਚੇ ਨੇ, ਉਹ ਵੀ ਜਾਣ ਲਈ ਤਿਆਰ ਹੁੰਦੇ ਨੇ। ਇਹ ਉਪਰਾਲਾ ਕੀਤਾ ਗਿਆ ਜੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸੰਗਤਾਂ ਦੇ ਸਹਿਯੋਗ ਵੱਲੋਂ ਜੀ। ਪ੍ਰਧਾਨ ਸਾਹਿਬ, ਜਿਹੜੇ ਸੰਗਤ ਜਾਂਦੀ ਹੈ ਕਿ ਉਹ ਹਰ ਮਹੀਨੇ ਤੁਹਾਨੂੰ ਕਿੱਦਾਂ ਮਤਲਬ ਫੋਨ 'ਤੇ ਆਣ ਕੇ ਸੰਗਤ ਜਿਹੜੀ ਬੁੱਕ ਕਰਵਾਉਂਦੀ ਹੈ ਸੀਟਾਂ, ਕਿ ਜਾਂ ਇੱਥੇ ਆਣ ਕੇ? ਇਹ ਲੋਕਲ ਸੰਗਤ ਹੁੰਦੀ ਹੈ ਕਿ ਬਾਹਰੋਂ ਵੀ ਸੰਗਤ ਆਉਂਦੀ ਹੈ? ਇਹ ਜੀ ਕੁਝ ਸੰਗਤਾਂ ਤਾਂ ਲੋਕਲ ਨੇ ਜੋ ਗੁਰਦੁਆਰਾ ਸਾਹਿਬ ਨਾਲ ਵੀ ਜੁੜੀਆਂ ਨੇ, ਕੁਝ ਸੰਗਤਾਂ ਫਿਰ ਬਾਹਰੋਂ ਵੀ ਆਉਂਦੀਆਂ ਨੇ। ਸੋ ਇਸ ਕਰਕੇ ਅਸੀਂ, ਸਾਨੂੰ ਫੋਨ 'ਤੇ ਵੀ ਕਈ ਵਾਰੀ ਕੰਟੈਕਟ ਕਰ ਲੈਂਦੇ ਨੇ ਵੀ ਅਗਲੀ ਵਾਰੀ ਕਿੱਥੇ ਜਾਣਾ, ਇਸ ਕਰਕੇ ਅਸੀਂ ਬੱਸ ਵਿੱਚ ਹੀ ਦੱਸ ਦਿੰਦੇ ਹਾਂ ਜਿਹੜੀ ਅਗਲੀ ਜਿਹੜੀ ਯਾਤਰਾ ਵਾ ਉਹ ਫਲਾਣੀ ਜਗ੍ਹਾ ਜਾਏਗੀ ਜੀ। ਸੰਗਤਾਂ ਨੂੰ ਪ੍ਰਧਾਨ ਸਾਹਿਬ ਤੁਸੀਂ ਆਪਣਾ ਨੰਬਰ ਇੱਕ ਵਾਰੀ ਦੱਸ ਦਿਓ, ਜੇ ਤੋਂ ਸੰਗਤਾਂ ਦੇਸ਼ ਵਿਦੇਸ਼ ਤੋਂ ਜਾਂ ਲੋਕਲ ਬਟਾਲੇ ਤੋਂ ਬਾਹਰ ਵੀ ਕੋਈ ਸੰਗਤ ਹੈ ਤੁਹਾਡੇ ਨਾਲ ਕੰਟੈਕਟ ਕਰਕੇ ਜਿਹੜੀਆਂ ਸੰਗਤਾਂ ਇਸ ਮਤਲਬ ਤੁਹਾਡੇ ਫੈਸਲੇ ਦਾ ਜਿਹੜਾ ਲਾਹਾ ਲੈ ਸਕਣ। ਇਹ 98786 ਜੀ 3496, ਇਹ ਮੇਰਾ ਆਪਣਾ ਨੰਬਰ ਹੈ ਜੀ 98786 3496। ਇਹ ਸਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਤਰਲੋਕ ਸਿੰਘ ਜੀ। ਆਓ, ਸੰਗਤ ਵੀ ਇੱਥੇ ਮੌਜੂਦ ਆ, ਇਹਨਾਂ ਸੰਗਤਾਂ ਨੂੰ ਪੁੱਛਦੇ ਹਾਂ ਵੀ ਇਸ ਨਾਲ ਕੀ ਇਹਨਾਂ ਨੂੰ, ਜਿਹੜੇ ਲੋਕਲ ਵਾ ਗੁਰਦੁਆਰੇ ਸਾਹਿਬ ਦੇ ਲਾਗੇ ਸੰਗਤਾਂ ਵਾ, ਉਹਨਾਂ ਨੂੰ ਕੀ ਫਾਇਦਾ ਮਿਲ ਰਿਹਾ ਵਾ, ਅਤੇ ਕਿੱਥੇ ਕਿੱਥੇ ਉਹ ਦਰਸ਼ਨ ਕਰਵਾ ਚੁੱਕੇ ਆ, ਉਹਨਾਂ ਨੇ ਕਿੱਥੇ ਕਿੱਥੇ ਜਿਹੜੀ ਆ ਸੰਗਤ ਜਿਹੜੀ ਆ ਉਹ ਲੈ ਕੇ ਜਾਂਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੋਟਨ ਕੋਟ ਹੈ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਅਤੇ ਇਹ ਜਿਹੜਾ ਮਨ ਵਿੱਚ ਜਿਹੜਾ ਇਹ ਖਿਆਲ ਆਇਆ, ਸੰਗਤਾਂ ਨੇ ਵੀ ਇਸ ਬਾਰੇ ਜ਼ਿਕਰ ਕੀਤਾ ਕਿ ਹੋ ਸਕੇ
ਤੇ ਇਕੱਲੇ ਇਕੱਲੇ ਪ੍ਰਾਣੀ ਕੋਲ ਕਈ ਵਾਰੀ ਸਮਾਂ ਨਹੀਂ ਹੁੰਦਾ ਜਾਂ ਜਾਣ ਦੀ ਕੋਈ ਜਿਹੀ ਉਪਰਾਲਾ ਨਹੀਂ ਹੁੰਦਾ ਕਿ ਗੁਰਧਾਮਾਂ ਦੇ ਦਰਸ਼ਨ ਕੀਤੇ ਜਾ ਸਕਣ। ਇਹਨਾਂ ਸੰਗਤਾਂ ਦੀ ਬੇਨਤੀ ਨੂੰ ਮੁੱਖ ਰੱਖਦਿਆਂ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਧੰਨ ਧੰਨ ਮਾਤਾ ਸੁਲੱਖਣੀ ਜੀ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਕਿ ਹਰ ਮਹੀਨੇ ਇੱਕ ਐਤਵਾਰ ਨੂੰ ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਗੁਰਦੁਆਰਾ ਸਾਹਿਬ ਤੋਂ ਸੰਗਤ ਨੂੰ ਕਿਤੇ ਨਾ ਕਿਤੇ ਗੁਰਧਾਮਾਂ ਦੇ ਦਰਸ਼ਨ ਜ਼ਰੂਰ ਕਰਾਏ ਜਾਣ। ਜਿੱਦਾਂ ਅੱਜ ਤੋਂ 2 ਮਹੀਨੇ ਪਹਿਲਾਂ ਸੰਗਤ ਜਿਹੜੀ ਹੈ ਇਹ ਆਪਣਾ ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਚਮਕੌਰ ਸਾਹਿਬ, ਮਾਛੂਵਾੜਾ ਸਾਹਿਬ ਇਹਨਾਂ ਗੁਰਧਾਮਾਂ ਦੇ ਦਰਸ਼ਨ ਹੋਏ। ਉਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਵਿਖੇ ਵੀ ਸੰਗਤ ਨੂੰ ਜਾਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ, ਉੱਥੇ ਵੀ ਬੱਸ ਲੈ ਕੇ ਗਏ। ਅੱਜ ਦਾ ਜਿਹੜਾ ਉਪਰਾਲਾ ਹੈ ਇਹ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਅਨੰਦਗੜ੍ਹ ਕਿਲ੍ਹਾ, ਹੋਰ ਲਾਗੇ ਦੇ ਗੁਰਦੁਆਰਾ ਸਾਹਿਬ ਜਿੰਨੇ ਹਨ, ਉਸ ਤੋਂ ਉਪਰੰਤ ਕੀਰਤਪੁਰ ਸਾਹਿਬ, ਹੋ ਸਕਿਆ ਤਾਂ ਸਤਿਗੁਰ ਰਹਿਮਤ ਕੀਤੀ ਤਾਂ ਪਰਿਵਾਰ ਵਿਛੋੜਾ ਸਾਹਿਬ ਵਿਖੇ ਵੀ, ਭੱਠਾ ਸਾਹਿਬ ਵਿਖੇ ਵੀ ਜਾਣ ਦੀ ਸੰਗਤ ਨੂੰ ਜਿਹੜਾ ਉਹ ਸ਼ਹਿਰ ਸੁਭਾਗਾ ਸਮਾਂ ਪ੍ਰਾਪਤ ਹੋਵੇ। ਸਤਿਗੁਰ ਰਹਿਮਤ ਕਰਨ, ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਸੰਗਤਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਾਉਣ ਜੀ। ਇਹ ਉਪਰਾਲਾ ਜਿਹੜਾ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਿਆ ਹੈ ਅਤੇ ਸਤਿਗੁਰ ਕਿਰਪਾ ਕਰਨ ਇਹਨਾਂ ਨੂੰ ਇੱਦਾਂ ਹੀ ਚਲਾਈ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।